ਉਹ ਮੇਰੇ ਡੈਡੀ ਨੂੰ ਲੋਕੀ ਆ ਕੇ ਕਹਿੰਦੇ ਯਾਰ ਆਪਣੇ ਮੁੰਡੇ ਨੂੰ ਸਮਝਾ ਕੀ ਕਹੀ ਜਾਂਦਾ ਮਿਰਚ ਤਾਂ ਨਹੀਂ ਖਾਣ ਵਾਲਾ ਕੱਟ। ਮਤਲਬ ਜਿੰਨੇ ਵੀ ਤੁਹਾਡੇ ਸਟੈਂਡ ਅਪ ਦੇ ਵਿੱਚ ਅਸੀਂ ਐਕਸਪੀਰੀਅੰਸ ਸੁਣੇ ਨੇ ਸਾਰੇ ਸੱਚ ਨੇ। ਯਾਰ ਇਹ ਪਰਸਨਲ ਨਹੀਂ ਹੋ ਗਿਆ, ਬੜਾ ਹੀ ਤੁਸੀਂ ਨਾ ਰਿੰਗਾ ਟੇਡਾ ਜਿਹਾ ਕੁਐਸਚਨ ਪੁੱਛਿਆ ਮੈਨੂੰ। ਕੋਈ ਐਸਾ ਸਟੇਜ ਮੂਵਮੈਂਟ ਜਿੱਤੇ ਤੁਹਾਨੂੰ ਬਹੁਤ ਔਕਵਰਡ ਫੀਲ ਹੋਇਆ ਕਿ ਨਹੀਂ ਯਾਰ ਹੁਣ ਨਹੀਂ ਸਟੇਜ ਤੇ ਚੜਨਾ ਕਰ ਸਕੀਏ ਕੁਝ? ਯਾਰ ਮੈਂ ਕਿਸੇ ਦਾ ਨਾਮ ਨਹੀਂ ਮੈਂ ਕੰਟਰੋਵਰਸੀ ਨਹੀਂ ਪੈਣਾ। ਤੁਸੀਂ ਕਾਮੇਡੀ ਕਿਹਨੂੰ ਦੇਖ ਕੇ ਸ਼ੁਰੂ ਕੀਤੀ ਸੀ? ਬੱਸੀ ਭਾਈ ਜੇਕਰ ਪੋਲੀਟੀਸ਼ੀਅਨ ਬਣਦੇ ਆ ਤੇ ਉਹ ਲੱਗਣਾ ਚੁੱਕ ਦੋ ਬੰਦਾ। ਹੁਣ ਆਪਾਂ ਪੰਜਾਬੀ ਚ ਕਰਾਂਗੇ, ਚੰਗੇ ਰਹੋਗੇ ਪੰਜਾਬੀ ਚ ਕਰੋਗੇ। Hello and welcome to another episode of Chai Shai, and today we have with us a very humorous, humble, flamboyant, radiant, optimistic and one of the first Turbinator comics with us, Manpreet Singh. Welcome to the show Manpreet bhai. Thank you And भाई। finally take हो गया, हाँ, right? ये दोबारा बोल के दसो humble की क्या तुमने? Humorous, humble, flamboyant, Humorous, humble, humorous, fumble and humble, आगे flamboyant, ਉਹ ਕੀ ਹੁੰਦਾ? radiant, ਨਹੀਂ ਮੈਨੂੰ ਪਹਿਲੇ ਮਤਲਬ ਦੱਸੋ ਨਾ। optimistic ਦਾ ਮਤਲਬ ਕਿ ਬਹੁਤ ਜਿਹੜਾ ਨਹੀਂ ਆਪਟਿਮਿਸਟਿਕ ਤੋਂ ਪਹਿਲੇ ਇੱਕ ਤੁਸੀਂ ਕਿਹਾ ਹੋਣੇ radiant ਰੇਡੀਏਟਰ ਮਤਲਬ ਕੀ ਮਤਲਬ ਕੀ radiant ਦਾ ਮਤਲਬ ਜਿਹੜਾ ਮਤਲਬ ਕਿ ਦਿਲੋਂ ਬੋਲਦਾ ਗੱਲਾਂ। ਦਿਲੋਂ ਬੋਲਦਾ। ਠੀਕ, ਮੈਨੂੰ ਇਹੀ ਨਾ ਕਿ ਪਤਾ ਹੋਣਾ ਚਾਹੀਦਾ ਤੁਸੀਂ ਕੀ ਕਿਹਾ, ਉਹਦਾ ਮਤਲਬ ਕੀ ਹੈ। ਮੈਂ ਲੋਕਾਂ ਨੂੰ ਕਹੀ ਜਿਵੇਂ ਵੇਖੋ ਅੰਗਰੇਜ਼ੀ ਬੋਲੀ ਬੰਦੇ ਨੇ। ਆ ਬੇਸਿਕਲੀ ਪਤਾ ਕੀ ਰਾਈਟਰਸ ਨਾ ਐਵੇਂ ਲਿਖਵਾ ਦਿੰਦੇ ਨੇ। ਹੁਣ ਆਪਾਂ ਸਾਰਾ ਸ਼ੋ ਪੰਜਾਬੀ ਚ ਹੀ ਕਰਨਾ। ਅੱਛਾ ਤੁਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਕਿ ਇਹ ਸ਼ੋਅ ਪ੍ਰੋਪਰ ਲਿਖਿਆ ਗਿਆ ਹੈ। ਪ੍ਰੋਪਰ ਲਿਖਿਆ ਗਿਆ, ਸਾਡੇ ਵੱਲੋਂ ਲਿਖਿਆ ਗਿਆ ਹੈ, ਸਾਡੇ ਵੱਲੋਂ ਲਿਖਿਆ ਗਿਆ। ਹੁਣ ਅਸੀਂ ਸਾਰਾ ਪੰਜਾਬੀ ਚਲੋ ਹੁਣ ਆਪਾਂ ਪੰਜਾਬੀ ਚ ਕਰਾਂਗੇ, ਚੰਗੇ ਰਹੋਗੇ ਪੰਜਾਬੀ ਚ ਕਰੋਗੇ। ਚਲੋ ਅੱਛਾ, ਪੰਜਾਬੀ ਵਾਂਗੂ ਮਤਲਬ ਕਿ ਤੁਸੀਂ ਕੈਨੇਡਾ ਸੈਟਲ ਹੋਣ ਦਾ ਕਦੀ ਸੋਚਿਆ? ਬਿਲਕੁਲ ਸੋਚਿਆ, ਮੈਂ ਕੱਲ ਹੀ ਸੋਚਣ ਡਿਆ ਹਜੇ। ਬੱਤੀ ਨਹੀਂ ਗਈ, ਮੈਂ ਕਿਹਾ ਕੈਨੇਡਾ ਬੱਤੀ ਨਹੀਂ ਜਾਂਦੀ ਯਾਰ। ਤਾਂ ਫਿਰ ਕਿੱਥੇ ਤੱਕ ਪਹੁੰਚਿਆ? ਬਸ ਫਿਰ ਬੱਤੀ ਆ ਗਈ, ਫਿਰ ਮੈਂ ਕਿਹਾ ਇੱਥੇ ਠੀਕ ਹੈ ਯਾਰ। ਸਹੀ ਹੈ। ਜੇਕਰ ਸਾਨੂੰ ਉਹ ਪੁੱਛਣ ਨਾ ਕਿ ਤੁਹਾਨੂੰ ਆਪਾਂ ਕੈਨੇਡਾ ਕਿਉਂ ਭੇਜੀਏ, ਤੇ ਮੈਂ ਇਹੀ ਕਹੂੰਗਾ ਕਿਉਂਕਿ ਇੱਥੇ ਨਾ ਸੜਕਾਂ ਤੇ ਉਹ ਬਲਦ ਤੁਰੇ ਫਿਰਦੇ ਆ, ਹਾਂ ਉੱਥੇ ਨਹੀਂ ਤੁਰਦੇ ਬਸ ਐਸ ਕਰਕੇ। ਨਹੀਂ ਬਟ ਬੇਸਿਕਲੀ ਜਿਹੜਾ ਜ਼ਿਆਦਾਤਰ ਯੂਥ ਦਾ ਰੀਜ਼ਨ ਬਣ ਰਿਹਾ ਕੈਨੇਡਾ ਜਾਣ ਦਾ, ਕਿਉਂ ਤੁਹਾਨੂੰ ਲੱਗ ਰਿਹਾ ਕਿ ਮਤਲਬ ਕਿ ਜ਼ਿਆਦਾ ਯੂਥ ਆਪਣਾ ਬਾਹਰ ਕੈਨੇਡਾ ਵੱਲ ਨੂੰ ਮੂਵ ਕਰ ਰਿਹਾ? ਇਹ ਸੀਰੀਅਸ ਦੱਸਣਾ ਮੈਂ? ਹਾਂ ਥੋੜਾ ਜਿਹਾ ਸੀਰੀਅਸ, ਮਤਲਬ ਕਿ ਕਮੇਡੀਅਨ ਵੀ ਸੀਰੀਅਸ ਗੱਲਾਂ ਕਰ ਸਕਦਾ ਹੈ। ਕਰ ਸਕਦਾ, ਹਾਂਜੀ ਹੋ ਸਕਦਾ ਹੈ ਸੀਰੀਅਸ। ਮਤਲਬ ਸਾਡੇ ਕਈ ਕਾਮਿਕ ਨੇ ਜਿਹੜੇ ਪੀਜੀਏ ਦਾਖਲ ਰਹੇ ਆ, ਹੋ ਸਕਦਾ। ਮਤਲਬ ਮੈਂ ਵੀ ਸੀਰੀਅਸ ਹੋ ਜਾਣਾ। ਹਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਭਾਈ ਮੈਂ ਕੈਨੇਡਾ ਕਿਉਂ ਜਾਣਾ ਚਾਹੁੰਦਾ। ਮੈਂ ਇਸ ਕਰਕੇ ਜਾਣਾ ਚਾਹੁੰਦਾ ਕਿ ਫਿਊਚਰ ਇੰਡੀਆ ਦੇ ਵਿੱਚ ਜਿੰਨੀਆਂ ਸਰਕਾਰਾਂ ਬਦਲੀਆਂ ਨੇ, ਫਿਊਚਰ ਨਹੀਂ ਹੈ ਕੁਝ ਵੀ। ਫਿਰ ਸਿਕਿਉਰਿਟੀ ਐਂਡ ਸੇਫਟੀ, ਪਹਿਲੇ ਆਪਾਂ ਕਹਿੰਦੇ ਸੀ ਕੁੜੀਆਂ ਨਹੀਂ ਸੇਫ, ਹੁਣ ਆਪਾਂ ਕਹਿੰਦੇ ਕਿ ਮੁੰਡੇ ਵੀ ਨਹੀਂ ਸੇਫ ਹੈਗੇ ਇੱਥੇ। ਫਿਰ ਇਹ ਲੱਗਦਾ ਕਿ ਫਿਊਚਰ ਦੇ ਵਿੱਚ ਪਾਣੀ ਮੁੱਕਣ ਵਾਲਾ, ਕੈਨੇਡਾ ਕਹਿੰਦਾ ਮੇਰੇ ਕੋਲ ਪਾਣੀ ਬਹੁਤ ਪਿਆ। ਹੋਰ ਤੁਸੀਂ ਲਾਓ ਕਿ ਉਹਨਾਂ ਦੇ ਇੱਥੋਂ ਦਾ 1 ਰੁਪਿਆ ਤੇ ਉਹਨਾਂ ਦਾ 1 ਰੁਪਿਆ, ਉਹ ਵੀ ਕਾਫੀ ਡਿਫਰੈਂਸ ਆ ਜਾਂਦਾ, ਜ਼ਮੀਨ ਅਸਮਾਨ ਦਾ ਫਰਕ। ਤੇ ਦੂਸਰੀ ਗੱਲ ਵੈਸੇ ਵੀ ਸਾਨੂੰ ਗੋਰੇ ਪਸੰਦ ਆ। ਗੋਰੀਆਂ ਗੋਰੇ ਸਮਝ ਗਏ ਹੋ? ਨਹੀਂ ਬੇਸਿਕਲੀ ਜਿਹੜਾ ਮੇਨ ਰੀਜ਼ਨ ਉਹ ਇਹੀ ਹੈ ਕਿ ਸੇਫਟੀ ਸਿਕਿਉਰਿਟੀ ਫਿਊਚਰ ਜੋ ਉਹਨਾਂ ਦੀ ਮਤਲਬ ਗਵਰਨਮੈਂਟ ਆ, ਉਹ ਕਿੰਨੇ ਅੱਛੇ ਪਲਾਨਸ ਲੈ। ਸਾਡੀ ਗਵਰਨਮੈਂਟ ਇਦਾਂ ਨਹੀਂ ਕਰਦੀ। ਸਹੀ। ਤੇ ਤੁਹਾਡੀ ਕਾਮੇਡੀ ਬਾਰੇ ਸਾਨੂੰ ਪਤਾ ਹੈਗਾ, ਤੁਹਾਡੇ ਵਿਊਜ਼ ਵੀ ਪਤਾ ਲੱਗੇ ਸਾਨੂੰ, ਬਟ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈਗਾ? ਫੈਮਿਲੀ 'ਚ ਇੱਕ ਮੇਰੀ ਮੰਮੀ ਆ, ਇੱਕ ਮੰਮੀ ਤੇ ਇੱਕ ਮੇਰੀ ਮੰਮੀ ਦਾ ਘਰ ਵਾਲਾ, ਅੱਛਾ, ਤੇ ਇੱਕ ਮੇਰਾ ਭਰਾ ਹੈ, ਮੇਰੀ ਭਾਬੀ ਜੀ ਹੈ, ਮੇਰੀ ਵਾਈਫ ਹੈ, ਮੇਰੀ ਗੁੜੀ ਹੈ। ਅੱਛਾ ਮਤਲਬ ਜੁਆਇੰਟ ਫੈਮਿਲੀ ਹੈ। ਜੁਆਇੰਟ ਫੈਮਿਲੀ। ਬਹੁਤ ਸਹੀ ਬਹੁਤ ਸਹੀ। ਤੇ ਅਕਸਰ ਮਤਲਬ ਕਿ ਕਹਿੰਦੇ ਨੇ ਕਿ ਹਾਂ ਵੀ ਕੁੜੀਆਂ ਨਸੀਬ ਲੈ ਕੇ ਆਉਂਦੀਆਂ ਨੇ, ਜਾਂ ਮਤਲਬ ਕਿ ਬਹੁਤ ਫਾਦਰ ਦੇ ਲਈ ਬਹੁਤ ਇੰਪੋਰਟੈਂਟ ਹੁੰਦੀਆਂ ਨੇ। ਹਾਊ ਇੰਪੋਰਟੈਂਟ ਇਜ਼ ਪ੍ਰਗੁਨ ਫॉर ਯੂ? ਮੇਰੇ ਲਈ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ। ਜਦੋਂ ਪ੍ਰਗੁਨ ਆਈ ਹੈ ਉਸ ਤੋਂ ਬਾਅਦ ਲਾਈਫ ਚੇਂਜ ਹੋਈ ਹੈ, ਕਿਉਂਕਿ ਉਸ ਤੋਂ ਪਹਿਲੇ ਮੈਂ ਡੋਮਿਨੋਜ਼ 'ਚ ਐਜ਼ ਏ ਮੈਨੇਜਰ ਸੀਗਾ। ਉਹੀ ਰੋਜ਼ ਰੈਗੂਲਰ ਸ਼ਿਫਟ ਯਾਰ, ਸਵੇਰੇ ਜਾਣਾ ਰਾਤੀ ਆਉਣਾ, ਜੇ ਰਾਤ ਦੀ ਸ਼ਿਫਟ ਹੈ ਤਾਂ ਅਗਲੇ ਦਿਨ ਵਾਪਸ ਆਉਣਾ। ਤੇ ਜਦੋਂ ਪ੍ਰਗੁਨ ਆਈ ਹੈ ਨਾ, ਉਸ ਤੋਂ ਬਾਅਦ 'ਚ ਨਾ ਇੱਕ ਜਿੱਦਾਂ ਕਹਿੰਦੇ ਨਾ ਬੰਦੇ ਨੂੰ ਸਪਾਰਕ ਮਿਲਦਾ ਕਿ ਕੁਛ ਲਾਈਫ 'ਚ ਚੇਂਜ ਕਰ ਲੈਣਾ ਚਾਹੀਦਾ। ਹੁਣ ਹੁੰਦਾ ਕੀ ਹੈ, ਮੈਂ ਡਾਇਰੈਕਟਲੀ ਤੁਹਾਨੂੰ ਦੱਸਦਾ। ਜਦੋਂ ਕੁੜੀਆਂ ਜੰਮਦੀਆਂ ਨਾ ਘਰੇ, ਹਰ ਕੋਈ ਸਿਆਣਾ ਕਹਿੰਦਾ ਕਿ ਕੁੜੀਆਂ ਆਪਣੇ ਭਾਗ ਨਾਲ ਲੈ ਕੇ ਆਉਂਦੀ ਹੈ। ਬਿਲਕੁਲ। ਹੁਣ ਜਦੋਂ ਦੀ ਪ੍ਰਗੁਨ ਆਈ ਹੈ ਨਾ, ਉਹ ਬੇਸਿਕਲੀ ਮੈਂ ਕੰਮ ਪ੍ਰਗੁਨ ਵਾਸਤੇ ਕਰ ਰਿਹਾ ਹਨਾ, ਤੇ ਬਸ ਉਹਦੇ ਲਈ ਜਿਹੜਾ ਮੈਂ ਕੰਮ ਕਰ ਰਿਹਾ ਕੁਛ ਉਹਦੇ ਵਿੱਚੋਂ ਮੈਂ ਆਪਣਾ ਕੱਢ ਕੇ ਆਪਣੇ ਲਈ ਜੋੜ ਰਿਹਾ, ਬਾਕੀ ਸਾਰਾ ਕੁਝ ਉਹਦੇ ਲਈ ਚੱਲਦਾ ਹੋਇਆ। ਤੇ ਐਜ਼ ਅ ਫਾਦਰ ਅਗਰ ਤੁਸੀਂ ਇੱਕ ਬੇਟੀ ਦੇ ਬਾਪ ਹੋ ਤੇ ਹਮੇਸ਼ਾ ਹੀ ਸੋਚੋ ਕਿ ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਮਾ ਰਹੇ ਹੋ, ਤੁਹਾਡਾ ਨਹੀਂ ਹੈ, ਉਹਦਾ ਹੀ ਹੈ। ਉਹਦੇ ਵਿੱਚੋਂ ਕੁਝ % ਜਿਹੜਾ ਕੱਟ ਤੁਹਾਨੂੰ ਮਿਲ ਰਿਹਾ, ਅਦਰਵਾਈਜ਼ ਪਹਿਲੇ ਲਾਈਫ ਹੋਰ ਸੀ, ਹੁਣ ਲਾਈਫ ਜਿਹੜੀ ਇੱਕਦਮ ਚੇਂਜ ਹੈ ਜਸਟ ਬਿਕਾਜ਼ ਆਫ ਪ੍ਰਗੁਨ। ਮਤਲਬ ਜਿੰਨੇ ਵੀ ਤੁਹਾਡੇ ਸਟੈਂਡ ਅਪ ਦੇ ਵਿੱਚ ਅਸੀਂ ਐਕਸਪੀਰੀਅੰਸ ਸੁਣੇ ਨੇ ਸਾਰੇ ਸੱਚ ਨੇ? ਬਿਲਕੁਲ ਆਲਮੋਸਟ ਸੱਚ। ਕੁਝ ਉੱਪਰ ਥੱਲੇ ਕੀਤਾ ਹੋਏਗਾ, ਕਰੈਕਟਰ ਇਧਰੋਂ ਕੱਢ ਕੇ ਉਧਰ ਪਾਤਾ, ਉਧਰੋਂ ਕੱਢ ਕੇ ਆਪਣੇ ਆਪ ਨੂੰ ਲੈ ਆਂਦਾ, ਬਸ ਇੰਨਾ ਹੀ ਹੈ। ਤੇ ਕੁਝ ਚੀਜ਼ਾਂ ਸੱਚ ਨੇ,
ਬਟ ਉਹ ਮੈਂ ਕਦੀ ਨਹੀਂ ਦੱਸਾਂਗਾ ਕਿਹੜੀਆਂ ਸੱਚ ਹੈ ਕਿਹੜੀਆਂ ਝੂਠ ਹੈ, ਆਪ ਹੀ ਸਮਝ ਹਾਂ ਸਾਡੇ ਲਈ ਸਾਰੀ ਸੱਚ, ਹਾਂ ਆਡੀਅנס ਲਈ ਸਭ ਕੁਝ ਸੱਚ ਰਹਿਣਾ ਚਾਹੀਦਾ। ਬਿਲਕੁਲ ਬਿਲਕੁਲ ਆਡੀਅנס ਨੂੰ ਹਮੇਸ਼ਾ ਸੱਚ ਹੀ ਮੰਨਣਾ ਚਾਹੀਦਾ। ਬਟ ਨਹੀਂ, ਮੈਂ ਇੱਥੇ ਦੱਸ ਦਿੰਦਾ ਔਨ ਏਅਰ ਕਿ ਮੇਰੇ ਪਾਪਾ ਅੰਮ੍ਰਿਤਧਾਰੀ ਨੇ, ਉਹ ਸ਼ਰਾਬ ਨਹੀਂ ਪੀਂਦੇ। ਹਾਂ ਬਟ ਮੈਂ ਕਮੇਟੀ 'ਚ ਬੜੀ ਭੁਲਾਤੀ ਉਹਨਾਂ ਨੂੰ। ਮੇਰੇ ਡੈਡੀ ਨੂੰ ਲੋਕੀ ਆ ਕੇ ਕਹਿੰਦੇ ਯਾਰ ਆਪਣੇ ਮੁੰਡੇ ਨੂੰ ਸਮਝਾ ਕੀ ਕਹੀ ਜਾਣ ਡਿਆ, ਬਟ ਮੇਰੇ ਪਾਪਾ ਹਮੇਸ਼ਾ ਉਹਨਾਂ ਨੂੰ ਕਹਿੰਦੇ ਕਿ ਯਾਰ ਉਹ ਇੱਕ ਪਾਰਟ ਹੈ, ਕਾਮੇਡੀ ਹੈ, ਉਹ ਇੱਕ ਸਿਨੈਰੀਓ ਹੈ ਜਿਹੜਾ ਉਹਨੇ ਕ੍ਰੀਏਟ ਕੀਤਾ। ਉਹਦੇ ਕਹਿਣ ਨਾਲ ਮੇਰਾ ਕਰੈਕਟਰ ਚੇਂਜ ਨਹੀਂ ਹੋਏਗਾ, ਬਟ ਅਗਰ ਲੋਕਾਂ ਦੇ ਚਿਹਰੇ ਤੇ ਖੁਸ਼ੀ ਆ ਰਹੀ ਹੈ, ਇੱਕ ਫਿਲਮ ਦੇ ਵਿੱਚ ਵੀ ਤੇ ਆਪਾਂ ਦੇਖਦੇ ਹਾਂ, ਫਿਲਮ 'ਚ ਹੁਣ ਸ਼ਰਾਬੀ ਸੱਚੀ ਥੋੜੀ ਸ਼ਰਾਬੀ ਹੁੰਦਾ, ਉਹ ਇੱਕ ਬਣਾਇਆ ਜਾਂਦਾ। ਸੋ ਕਾਮੇਡੀ ਵੀ ਇਸ ਤਰ੍ਹਾਂ ਦੀ ਚੀਜ਼ ਹੈ, ਉਹਦੇ ਵਿੱਚ ਕੋਈ ਚੀਜ਼ਾਂ ਮੈਨੀਪੂਲੇਟ ਕਰਕੇ ਉੱਪਰ ਥੱਲੇ ਕਰਕੇ ਕੀਤੀਆਂ ਹੁੰਦੀਆਂ। ਬਾਕੀ ਮੈਂ ਸਮਝਦਾ ਕਿ YouTube ਦੀ ਜਿਹੜੀ ਆਡੀਅנס ਹੈ ਕਾਫੀ ਸਮਝਦਾਰ ਹੈ। ਕੋਈ 1000 ਚੋਂ ਇੱਕ ਬੰਦਾ ਆਏਗਾ ਜਿਹੜਾ ਤੁਹਾਡੇ ਫਾਦਰ ਸਾਹਿਬ ਨੂੰ ਜਾਂ ਤੁਹਾਨੂੰ ਕੁਐਸਚਨ ਕਰੇਗਾ ਕਿ ਤੂੰ ਆਪਣੇ ਪਾਪਾ ਤੇ ਕਿੱਦਾਂ ਗੱਲ ਕਰਦੀ। ਬਾਕੀ 999 ਬੰਦੇ ਇਸ ਚੀਜ਼ ਨੂੰ ਸਮਝਦੇ ਕਿ ਇਹ ਇੱਕ ਸਿਰਫ ਐਕਟ ਨੂੰ ਪਰਫਾਰਮ ਕੀਤਾ ਜਾ ਰਿਹਾ ਹੈ। ਬਿਲਕੁਲ, ਬਹੁਤ ਵਧੀਆ ਬਹੁਤ ਵਧੀਆ। ਬਟ ਸਟੈਂਡ ਅਪ ਇੱਕ ਦੇਖਿਆ ਜਾਵੇ ਜਾਂ ਇਵੈਂਟ ਇੰਡਸਟਰੀ ਅਗਰ ਦੇਖੀ ਜਾਵੇ ਤਾਂ ਇੱਕ ਬਹੁਤ ਅਨਪ੍ਰੈਡਿਕਟੇਬਲ ਜੀ ਹੈ। ਲਾਈਕ ਹੁਣੇ ਜਿਹੜਾ ਪਿਛਲੇ 1.5 ਸਾਲ ਤੋਂ ਫੇਸ ਆਇਆ ਉਹਦੇ ਵਿੱਚ ਬਹੁਤ ਅਨਪ੍ਰੈਡਿਕਟੇਬਲ ਹੈ, ਅਪਸ ਐਂਡ ਡਾਊਨਸ ਬਹੁਤ ਜ਼ਿਆਦਾ ਰਹਿੰਦੇ ਨੇ। ਬਿਲਕੁਲ, ਵੇਅਰ ਐਸ ਜੌਬਸ ਜਾਂ ਥੋੜੀ ਉਹ ਜ਼ਿਆਦਾ ਸਟੇਬਲ ਨੇ। ਤਾਂ ਇਸ ਪਾਰਟਿਕੂਲਰ ਫੀਲਡ ਦੇ ਵਿੱਚ ਆਉਣ ਦੇ ਲਈ ਤੁਹਾਨੂੰ ਕੀ ਇੰਟਰਸਟ ਜ਼ਿਆਦਾ ਜਾਗਿਆ? ਬੜਾ ਹੀ ਤੁਸੀਂ ਨਾ ਵਿੰਗਾ ਟੇਡਾ ਜਿਹਾ ਕੁਐਸਚਨ ਪੁੱਛਿਆ ਮੈਨੂੰ ਪਹਿਲਾਂ ਕੁਐਸਚਨ ਸਮਝ ਲੈਣ ਕਿ ਤੁਸੀਂ ਕਹਿ ਰਹੇ ਹੋ ਕਿ ਜੌਬ ਜ਼ਿਆਦਾ ਸੇਫ ਹੈ ਇਹਦੇ ਨਾਲੋਂ ਅਗਰ ਕੰਪੇਅਰ ਸੇਫ ਨਹੀਂ ਹੈ ਇਹਦੇ ਨਾਲੋਂ ਸੇਫ। ਮੈਂ ਉਹੀ ਕਹਿ ਰਿਹਾ ਕਿ ਬਹੁਤ ਵਧੀਆ ਲੱਗਦਾ ਹੈ ਕਿ ਹਰ ਮਹੀਨੇ 1 ਤਰੀਕ ਨੂੰ ਤੁਹਾਡੇ ਅਕਾਊਂਟ 'ਚ ਮੈਸੇਜ ਆ ਜਾਂਦਾ ਕਿ ਤੁਹਾਡੀ ਸੈਲਰੀ ਆ ਗਈ ਹੈ। ਬਟ ਮੈਂ ਆਪਣਾ ਓਪੀਨੀਅਨ ਦੱਸ ਰਿਹਾ ਕਿ ਮੈਂ ਕਿਸ ਤਰ੍ਹਾਂ ਇਸ ਚੀਜ਼ ਨੂੰ ਸੋਚਦਾ। ਮੈਂ ਜਦੋਂ ਜੌਬ ਛੱਡ ਕੇ ਕਾਮੇਡੀ ਦੇ ਵਿੱਚ ਆਇਆ ਸੀ, ਮੇਰੀ ਸਿਰਫ ਇੰਨੀ ਦੌੜ ਸੀ ਕਿ ਮੈਂ ਸਿਰਫ ਸੈਲਰੀ ਕਮਾਣੀ ਹੈ, ਕਿਉਂਕਿ ਉਸ ਤੋਂ ਪਹਿਲੇ ਉਨੀ ਸੈਲਰੀ ਨਾਲ ਘਰ ਚੱਲ ਰਿਹਾ ਸੀ। ਬਿਲਕੁਲ, ਜੇ ਮੈਂ ਸੋਚਾਂ ਕਿ ਨਹੀਂ ਜੇ ਹੁਣ ਮੈਂ ਕਮੇਡੀਅਨ ਬਣ ਗਿਆ ਤੇ ਹੁਣ ਮੈਂ ਲੱਖਾਂ ਕਮਾ ਲੈਣਾ ਤੇ ਜਨਵਰੀ 'ਚ ਇੰਨਾ ਕਮਾਇਆ, ਫਰਵਰੀ 'ਚ ਹੋਰ ਉੱਪਰ ਜਾਣਾ, ਮੈਂ ਸੋਚਿਆ ਹੀ ਨਹੀਂ। ਮੈਂ ਹਜੇ ਤੱਕ ਵੀ ਇਹੀ ਸੋਚਦਾ ਕਿ ਯਾਰ ਸੈਲਰੀ ਕਮਾਉਣੀ ਹੈ ਬਸ। ਹਜੇ ਵੀ ਮੈਂ ਉਸੇ ਤਰੀਕੇ, ਜੇਕਰ ਮੈਂ 1 ਮਹੀਨੇ 'ਚ 3 ਸੈਲਰੀਆਂ ਦਾ ਕੰਮ ਕਰ ਲੈਣਾ ਫਿਰ ਮੈਂ ਅਗਲੇ 3 ਮਹੀਨੇ ਸ਼ਾਂਤ ਹੋ ਜਾਂਦਾ, ਕਿਉਂਕਿ ਮੇਰੇ ਕੋਲ 3 ਮਹੀਨੇ ਦੀ ਸੈਲਰੀ ਆ ਗਈ ਹੈ। ਹੁਣ ਪ੍ਰੋਬਲਮ ਕਿੱਥੇ ਆਉਂਦੀ ਕਿ ਅਗਰ ਸੈਲਰੀ ਨਹੀਂ ਆਈ ਫਿਰ ਮੈਂ ਇਦਾਂ ਕੰਮ ਕਰਨਾ ਕਿ ਅਗਲੇ ਮਹੀਨੇ ਮੈਂ 2 ਸੈਲਰੀਆਂ ਕੱਢ ਲੈਣੀਆਂ, ਤੇ ਉਹ ਹਜੇ ਤੱਕ ਕਦੀ ਇਸ ਤਰ੍ਹਾਂ ਦੀ ਨੌਬਤ ਆਈ ਨਹੀਂ ਕਿ ਮੈਨੂੰ ਲੱਗੇ ਕਿ ਯਾਰ ਐਰਕੀ ਮੇਰੀ ਸੈਲਰੀ ਨਹੀਂ ਆਈ। ਉਹ ਕਿਤੇ ਨਾ ਕਿਤੇ ਬਣ ਹੀ ਜਾਂਦਾ। ਬਾਕੀ ਹਾਂ ਇਹ ਜ਼ਰੂਰ ਹੈ ਕਿ ਹਰ ਕਿਸੇ ਦਾ ਇੱਕ ਟਾਈਮ ਹੁੰਦਾ, ਉਹ ਤੁਹਾਡਾ ਕਦੋਂ ਤੱਕ ਚੱਲੇਗਾ ਉਹ ਪਤਾ ਨਹੀਂ ਹੈ। ਬਿਲਕੁਲ, ਤੇ ਮੈਂ ਕਾਫੀ ਕੰਫਰਟੇਬਲ ਹਾਂ। ਅਗਰ ਮੈਨੂੰ ਪ੍ਰਮਾਤਮਾ ਨਾ ਕਰੇ ਜੌਬ ਕਰਨੀ ਵੀ ਪੈ ਜਾਂਦੀ ਹੈ, ਕੁਝ ਹੋਰ ਵੀ ਕਰਨਾ ਪੈ ਜਾਂਦਾ, ਕਾਮੇਡੀ ਨਹੀਂ ਚੱਲ ਰਹੀ, ਲੋਕ ਨਹੀਂ ਸੁਣ ਰਹੇ, ਪਸੰਦ ਨਹੀਂ ਕਰ ਰਹੇ, ਜਾਂ ਕੁਝ ਵੀ ਹੋ ਜਾਂਦਾ ਕਿ ਕੋਵਿਡ ਦਾ ਟਾਈਮ ਅੱਗੇ ਸ਼ੋਜ਼ ਵੀ ਬੰਦ ਨੇ, ਰਿਕਾਰਡਿੰਗਸ ਵੀ ਬੰਦ ਨੇ, ਤੇ ਮੈਂ ਕਾਫੀ ਕੰਫਰਟੇਬਲ ਹਾਂ ਜੌਬ ਨੂੰ ਲੈ ਕੇ। ਮੇਰਾ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਕਿ ਹੁਣ ਮੈਂ ਕਮੇਡੀਅਨ ਬਣ ਗਿਆ ਤੇ ਹੁਣ ਮੈਂ ਜੌਬ ਕਿੱਦਾਂ ਕਰ ਲਵਾਂ, ਇਹਦੇ ਹੋਏਗਾ ਨਹੀਂ, ਲੋਕੀ ਕੀ ਕਹਿਣਗੇ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਨਹੀਂ ਬਾਈ ਗॉड्स ਗ੍ਰੇਸ ਕੀ ਕਹਿੰਦੇ ਨੇ, ਕਾਮੇਡੀ ਸਰਕਟ ਅੱਛਾ ਚੱਲ ਰਿਹਾ ਹੈ, ਹਾਂ ਚੱਲੇਗਾ, ਲੋਕੀ ਇੰਜੋਏ ਕਰ ਰਹੇ ਬਟ ਨੇ। ਤੁਸੀਂ ਤੁਹਾਨੂੰ ਨਾ ਇਸ ਚੀਜ਼ ਤੋਂ ਕਲੈਰਿਟੀ ਹੋਣੀ ਚਾਹੀਦੀ ਹੈ ਕਿ ਇਹ ਜੋ ਅਪ ਐਂਡ ਡਾਊਨ ਹੁੰਦੇ ਨੇ ਇਹ ਕਿਸੇ ਵੀ ਟਾਈਮ ਆ ਸਕਦੇ ਆ। ਬਿਲਕੁਲ, ਚਲੋ ਥੋੜਾ ਮਾਹੌਲ ਨੂੰ ਲਾਈਟ ਕਰਦੇ ਹਾਂ। ਅਸੀਂ ਛੋਟੀ ਜਿਹੀ ਗੇਮ ਰੱਖੀ ਹੈ। ਅੱਛਾ ਜੀ, ਤਿੱਖੀ ਚਾਏ, ਠੀਕ ਹੈ, ਲਿਆਓ। ਜਿਹਦੇ ਵਿੱਚ ਕੁਝ ਸਵਾਲ ਹੋਣਗੇ ਤੇ ਕੁਝ ਤਿੱਖਾ ਬਣੂਗਾ ਤੇ ਕੁਝ ਮਸਾਲਾ ਹੋਊਗਾ। ਹੈ ਕਿੱਥੇ ਹੈ? ਆ ਰਹੀ ਹੈ ਹੁਣ, ਸਾਡੇ ਰਾਜੂ ਭਈਆ ਲੈ ਕੇ ਆਣਗੇ। ਰਾਜੂ ਭਈਆ ਚਾय ले आना, ਨਾਲ ਲਿਆ। ਚਾਹ ਨਾਲ ਮਿਰਚਾਂ ਕਾਤੋਂ ਵੀ? ਮਿਰਚਾਂ ਵੀ ਤੁਹਾਨੂੰ ਦੱਸਦੇ ਆ, ਤਾਂ ਹੀ ਤਾਂ ਤਿੱਖੀ ਚਾय ਰੱਖੀ ਸੀਗੀ। ਤੁਹਾਨੂੰ ਪਤਾ ਮੈਂ ਚਾਹ ਨਹੀਂ ਪੀਂਦਾ। ਚਾਹ ਤੇ ਆ ਕੇ ਪੀਣੀ। ਤੁਹਾਨੂੰ ਪਤਾ ਮਿਰਚ ਨਹੀਂ ਖਾਣਾ, ਮਨਾ ਮੈਂ ਨਹੀਂ ਯਾਰ, ਖੰਡ ਨਹੀਂ ਯਾਰ। ਹਾਂ ਖੰਡ ਖਾ ਲੈਣਾ। ਚਲੋ ਸੋ ਗੇਮ ਹੈਗੀ ਹੈ ਤਿੱਖੀ ਚਾय, ਠੀਕ ਹੈ। ਇਹਦੇ ਵਿੱਚ ਕੀ ਹੈ ਕਿ ਮੈਂ ਤੁਹਾਨੂੰ ਕੁਝ ਕੁਐਸਚਨਸ ਪੁੱਛੂੰਗਾ, ਜਸਟ ਇਨ ਕੇਸ ਯੂ ਵਾਂਟ ਟੂ ਸਕਿਪ, ਠੀਕ ਹੈ, ਤੁਸੀਂ ਉਹ ਕੁਐਸਚਨ ਦਾ ਆਨਸਰ ਨਹੀਂ ਦੇਣਾ ਚਾਹੁੰਦੇ, ਠੀਕ ਹੈ, ਤਾਂ ਨਾਲ ਇੱਕ ਹਰੀ ਮਿਰਚ ਤੇ ਨਾਲ ਚਾਹ ਦਾ ਘੁੱਟ, ਪੂਰੀ ਮਿਰਚ ਬਸ। ਉਹ ਨਹੀਂ ਭਾਈ, ਦੋ ਬਾਈਟ ਵੀ ਚੱਲਣਗੇ, ਛੋਟੀ ਛੋਟੀਆਂ ਨੇ, ਬਹੁਤ ਛੋਟੀਆਂ ਨੇ, ਤਿੱਖੀਆਂ ਨਹੀਂ ਭਰਾਵਾ, ਛੋਟੀਆਂ ਨਹੀਂ ਅਸੀਂ ਠੀਕ ਠੀਕ। ਚਲੋ ਕੁਐਸਚਨ ਆਪਾਂ ਪੁੱਛ ਕੇ ਲਿਆਂਦੀਆਂ ਸੀ। ਚਲੋ ਓਏ ਹੋਏ ਹੋਏ ਚਲੋ ਐਦਾਂ ਕਿਦਾਂ ਪਤਾ ਲੱਗਦਾ? ਵੈਸੇ ਲੱਗ ਜਾਂਦਾ, ਸੌਂਗ ਕੇ ਪਤਾ ਲੱਗ ਜਾਂਦਾ, ਸਮੈਲ ਤੋਂ। ਫੈਮਿਲੀ ਮੈਨੂੰ ਪਤਾ ਲੱਗ ਜਾਂਦਾ ਨਾ ਕਿ ਹਾਂ ਵੀ ਸਬਜ਼ੀਆਂ ਕਿਦਾਂ ਲੈਣੀਆਂ ਨੇ। ਚਲੋ ਜਲਦੀ ਮੈਂ ਇੱਕ ਵੀ ਮਿਰਚ ਨਹੀਂ ਖਾਣ ਵਾਲਾ, ਮੈਂ ਸਾਰੇ ਜਵਾਬ ਦਵਾਂਗਾ। ਚਲੋ ਕੋਸ਼ਿਸ਼ ਕਰੂੰਗਾ ਨਹੀਂ ਨਾ ਦੇ ਪਾऊं। ਅੱਛਾ, ਸਭ ਤੋਂ ਪਹਿਲਾਂ ਮੋਸਟ ਯੂਜ਼ਡ ਐਕਸਕਿਊਜ਼ ਵੈਨ ਯੂ ਆਰ ਲੇਟ, ਜਦ ਤੁਸੀਂ ਲੇਟ ਹੁੰਦੇ ਹੋ ਸਭ ਤੋਂ ਜ਼ਿਆਦਾ ਲਗਾਉਣ ਵਾਲਾ ਬਹਾਨਾ ਕਿਹੜਾ ਹੈ? ਸਭ ਤੋਂ ਜ਼ਿਆਦਾ ਲਗਾਉਣ ਵਾਲਾ ਬਹਾਨਾ ਜਲਦੀ। ਅੱਛਾ ਤੇ ਇਹਦੇ ਦੱਸਣਾ, ਮੈਂ ਰੋਜ਼ ਸੋਚ ਲੱਗਾ, ਅੱਜ ਤੱਕ ਲੇਟ ਨਹੀਂ ਨਾ ਹੋਇਆ ਕਦੀ ਮੈਂ। ਹੈ ਬਹਾਨਾ ਯਾਰ,
ਟ੍ਰੈਫਿਕ ਬਹੁਤ ਸੀ, ਇਹ ਨਾਰਮਲ ਬਣ ਨਹੀਂ ਚੱਲਦਾ, ਰਸ਼ ਬਹੁਤ ਸੀ। ਅੱਛਾ ਕਿਹੜਾ ਕਮੇਡੀਅਨ ਹੈ ਜਿਹੜਾ ਮਰਡਰ ਐਕਚੁਅਲ ਕਰ ਸਕਦਾ ਹੈ? ਮੈਂ ਕਰ ਦਾਂਗਾ ਮਰਡਰ। ਨਹੀਂ ਇਹ ਤਾਂ ਆਪਣੇ ਆਪ ਨਾਲ ਨਾਮ ਲੈਣਾ, ਅੱਛੇ ਕਮੇਡੀਅਨ ਦਾ। ਉਹ ਮਰਡਰ ਕਰ ਸਕਦਾ ਯਾਰ, ਇਹ ਕਿੱਦਾਂ ਦਾ ਜਵਾਬ ਹੋਇਆ? ਮਤਲਬ ਮਰਡਰ ਕਰ ਸਕਦਾ ਤੇ ਕੋਈ ਇਦਾਂ ਦਾ ਕਿ ਕਪਿਲ ਸ਼ਰਮਾ ਮਰਡਰ ਕਰਦਾ। ਅੱਛਾ ਕੌਣ ਆਪਣੀ ਇਹ ਫੈਨ ਨੂੰ ਡੇਟ ਕਰ ਸਕਦਾ? ਕਾਮਿਕ ਹੋਣਾ ਚਾਹੀਦਾ। ਕਾਮਿਕ ਸਾਰੇ ਕਾਮਿਕ ਦੇ ਰਿਲੇਟਡ। ਯਾਰ ਸੁਨੀਲ ਗਰੋਵਰ ਕਰ ਸਕਦਾ, ਮੈਂ ਨਾ ਹੀ ਉਹਨਾਂ ਦੇ ਲੈਣੇ ਜਿੰਨਾ ਕੋ ਤੁਸੀਂ ਕਨਫਰਮ ਵੀ ਨਹੀਂ ਕਰ ਸਕਦੇ। ਸੁਨੀਲ ਗਰੋਵਰ, ਚਲੋ ਅੱਗੇ। ਚਲੋ ਤੇ ਕੌਣ ਢਿੱਡੋਂ ਕੱਚਾ ਹੈ, ਮਤਲਬ ਕਿ ਆਪਣੇ ਗ੍ਰੀਨ ਰੂਮ ਸੀਕ੍ਰੇਟ ਦੱਸ ਸਕਦਾ ਹੈ ਬਾਹਰ? ਯਾਰ ਥੋੜਾ ਆਓ ਨਾ, ਅਸੀਂ ਕਨਫਰਮ ਤਾਂ ਕਰ ਸਕੀਏ ਕੁਝ। ਯਾਰ ਮੈਂ ਕਿਸੇ ਦਾ ਨਾਮ ਨਹੀਂ, ਮੈਂ ਕੰਟਰੋਵਰਸੀ ਨਹੀਂ ਪੈਣਾ। ਤਾਂ ਹੀ ਤਾਂ ਫਿਰ ਤੁਸੀਂ ਹਰੀ ਮਿਰਚ ਖਾਓਗੇ। ਯਾਰ ਜੌਨੀ ਲੀਵਰ ਸਰ ਹੈ ਨਾ ਜਿਹੜੇ, ਉਹ ਬਹੁਤ ਉਹ ਗ੍ਰੀਨ ਰੂਮ ਚ ਮੈਂ ਕਹਿੰਦਾ ਸਿਰਫ ਲੋਕਾਂ ਦੀਆਂ ਗੱਲਾਂ ਕਰਦੇ ਬਸ। ਯਾਰ ਮੈਂ ਔਨ ਦਾ ਸਪੌਟ ਕੁਐਸਚਨ ਨਹੀਂ ਕਰ ਸਕਦਾ। ਚਲੋ ਕਿਹੜਾ ਕਮੇਡੀਅਨ ਆਊਟ ਆਫ ਥੀਸ ਕਮੇਡੀਅਨਸ ਕੌਣ ਪੋਲੀਟੀशियन ਬਣ ਸਕਦਾ ਹੈ? ਠੀਕ ਹੈ, ਹਾਂ ਮੈਂ ਆਊਟ ਆਫ ਥੀਸ ਮੈਂ ਦੱਸ ਰਿਹਾ। ਜਸਪ੍ਰੀਤ ਭਾਜੀ, ਮਨਪ੍ਰੀਤ ਭਾਜੀ, ਦੈਨ ਵਿਕਰਮਜੀਤ ਸਰ, ਦੈਨ ਬੱਸੀ ਤੇ ਉਪਮਨ। ਇਹਨਾਂ ਵਿੱਚੋਂ ਕੌਣ ਪੋਲੀਟੀशियन ਬਣ ਸਕਦਾ? ਹੁਣ ਮੈਂ ਆਪਸ਼ਨ ਹੀ ਨਹੀਂ ਦੂੰਗਾ। ਮੈਨੂੰ ਇਹ ਤੇ ਪਤਾ ਨਹੀਂ ਕਿ ਇਹਨਾਂ ਚ ਪੋਲੀਟੀशियन ਬਣ ਸਕਦਾ, ਪਰ ਮੈਨੂੰ ਉਹ ਇੱਕ ਪੋਲੀਟੀशियन ਪਤਾ ਹੈ, ਕਮੇਡੀਅਨ ਬੜਾ ਵਧੀਆ ਬਣ ਸਕਦਾ। ਸਵਾਲ ਨਹੀਂ ਚੇਂਜ ਕਰਨਾ। ਇਹਨਾਂ ਚ ਪੋਲੀਟੀशियन ਕੌਣ ਬਣ ਸਕਦਾ ਹੈ? ਪੋਲੀਟੀशियन ਜਸਪ੍ਰੀਤ ਭਾਜੀ, ਬੱਸੀ ਭਾਜੀ, ਉਪਮਨਿਊ, ਮੈਂ ਤੇ ਵਿਕਰਮਜੀਤ ਭਾਜੀ। ਜਸਪ੍ਰੀਤ ਭਾਜੀ ਵਧੀਆ ਪੋਲੀਟੀशियन ਬਣ ਸਕਦੇ। ਕਿਉਂ? ਕਿਉਂਕਿ ਗਟਸ ਨੇ ਉਹਨਾਂ ਦੇ ਅੰਦਰ, ਉਹਨਾਂ ਨੂੰ ਸਮਝ ਹੈ, ਮਤਲਬ ਵਧੀਆ ਉਹ ਵਾਲੇ ਪੋਲੀਟੀशियन ਨਹੀਂ, ਪੈਸੇ ਵਾਲੇ ਨਹੀਂ, ਵਧੀਆ ਪੋਲੀਟੀशियन। ਜੇ ਮੈਂ ਗੱਲ ਕਰਾਂ ਜਸਪ੍ਰੀਤ ਭਾਈ ਦੀ, ਬੱਸੀ ਭਾਈ ਜੇਕਰ ਪੋਲੀਟੀशियन ਬਣਦੇ ਆ ਤੇ ਉਹ ਲੱਗਣਾ ਚੁੱਕ ਦੋ ਬੰਦਾ, ਕਿਉਂਕਿ ਉਹਨਾਂ ਨੂੰ ਲਾਅ ਪਤਾ ਸਾਰਾ ਹੀ, ਤਾਂ ਕਰਕੇ। ਤੇ ਜਸਪ੍ਰੀਤ ਭਾਈ ਬੈਸਟ ਪੋਲੀਟੀशियन ਮੇਰੇ ਸਾਹਮਣੇ। ਹਾਊ ਡਿਡ ਯੂ ਮੈਟ ਪ੍ਰਗੁਨਪ੍ਰੀਤ's ਮਦਰ? ਕਿਦਾਂ ਫਰਸਟ ਮੀਟਿੰਗ ਦਾ ਕੋਈ ਇਨਸੀਡੈਂਟ? ਯਾਰ ਇਹ ਪਰਸਨਲ ਨਹੀਂ ਹੋ ਗਿਆ। ਮਿਰਚ ਆਪਾਂ ਇਕੱਠੇ ਜੌਬ ਕਰਦੇ ਹਾਂ ਇੱਕ ਹੀ ਜਗ੍ਹਾ ਤੇ, ਬਸ ਉੱਥੇ ਮਿਲ ਪਏ। ਇਕੱਠੇ ਜੌਬ? ਮਹਿੰਦਰਾ, KFC ਲਿਆ, ਡੋਮਿਨੋਜ਼? ਮਹਿੰਦਰਾ। ਮਿਰਚ ਤਾਂ ਨਹੀਂ ਖਾਣ ਵਾਲਾ ਕਾਕੇ। ਅੱਛਾ ਤੁਸੀਂ ਕਾਮੇਡੀ ਕਿਹਨੂੰ ਦੇਖ ਕੇ ਸ਼ੁਰੂ ਕੀਤੀ ਸੀ? ਮਤਲਬ ਕਿ ਇੱਕ ਜਿਹੜਾ ਆਇਆ ਹਾਂ ਯਾਰ ਏਦਾਂ ਦਾ ਕੁਝ ਕਰਨਾ ਹੈ। ਕਾਮੇਡੀ ਜੇ ਮੈਂ ਪ੍ਰੋਫੈਸ਼ਨ ਤੋਂ ਪਹਿਲੇ ਦੀ ਗੱਲ ਕਰਾਂ, ਪ੍ਰੋਫੈਸ਼ਨ ਤੋਂ ਪਹਿਲਾਂ, ਹਾਂ ਅਮਾਨੁੱਲਾ ਖਾਨ ਸਾਹਿਬ, ਭਗਵੰਤ ਮਾਨ ਸਾਹਿਬ, ਦੋ ਬੰਦੇ ਸੀਗੇ ਜਿਨ੍ਹਾਂ ਨਾਲ ਦੇਖ ਕੇ ਮੈਨੂੰ ਲੱਗਦਾ ਹੈ ਕਿ ਕੀ ਕਾਮੇਡੀ ਹੈ, ਮਜ਼ਾ ਆ ਗਿਆ। ਬਟ ਜੇ ਪ੍ਰੋਫੈਸ਼ਨਲੀ ਗੱਲ ਕਰਾਂ ਤੇ ਫਿਰ ਅਮਿਤ ਟੰਡਨ ਸਰ। ਬਹੁਤ ਸਹੀ। ਅੱਛਾ ਆਡੀਅנס ਦੇ ਵਿੱਚੋਂ ਕੋਈ ਵੀ ਇੱਕ ਮਿਰਚ ਖਵਾਉਣ ਵਾਲਾ ਕੁਐਸਚਨ, ਜਲਦੀ ਕਿਸੇ ਦੇ ਦਿਮਾਗ 'ਚ ਕੁਛ ਆ ਰਿਹਾ ਮਿਰਚ ਖਾਣ ਵਾਲਾ। ਹਾਂ, ਜੇ ਤੁਸੀਂ ਅਗਰ ਆਪਣੀ ਪ੍ਰੋਫੈਸ਼ਨ ਤੋਂ ਇਲਾਵਾ ਤਿੰਨ ਚੀਜ਼ਾਂ ਬਣਨਾ ਚਾਹੋ, ਕੀ ਬਣੋਗੇ? ਪੋਲੀਟੀशियन, ਸੁਪਰਸਟਾਰ, ਮॉडल ਜਾਂ ਫਿਰ ਸੁਪਰਮੈਨ? ਮੈਂ ਸੁਪਰਮੈਨ ਬਣ ਜਾਣਾ। ਖੋ ਮਿਰਚ ਕਿਉਂ? ਠੀਕ ਹੈ, हाँ आपका डेर है मिर्च खाओ। ਇਹ ਕੁਐਸਚਨ ਥੋੜੀ ਆਇਆ, ਢੇਰ ਹੋ ਗਿਆ। ਗੱਲ ਕੁਐਸਚਨ ਦੀ ਹੋਈ। ਮਿਰਚ ਨਹੀਂ ਖਾਂਦਾ ਮੈਂ ਕਾਕੇ। ਮੈਂ ਨੀਲੀ ਵੀ ਪਾ ਲਾਂਗਾ, ਮੈਂ ਬਿਨਾਂ ਚੱਡੀ ਤੋਂ ਵੀ ਉੱਡ ਜਾਵਾਂ। ਮੈਨੂੰ ਪਾਵਰਾਂ ਦਿਓ ਮੈਨੂੰ। ਹਾਂ ਕੋਈ ਵੀ ਐਸਾ ਸਟੇਜ ਮੂਵਮੈਂਟ ਜਿੱਤੇ ਤੁਹਾਨੂੰ ਬਹੁਤ ਔਕਵਰਡ ਫੀਲ ਹੋਇਆ ਕਿ ਨਹੀਂ ਯਾਰ ਹੁਣ ਨਹੀਂ ਸਟੇਜ ਤੇ ਚੜਨਾ? ਨਹੀਂ ਸਟੇਜ ਔਕਵਰਡ ਮਤਲਬ ਕਿ ਬਹੁਤ ਹੋਇਆ ਕਿ ਨਹੀਂ ਯਾਰ ਹੁਣ ਨਹੀਂ ਯਾਰ, ਮਤਲਬ ਕਿ ਅੱਜ ਥੋੜਾ ਜ਼ਿਆਦਾ ਹੋ ਗਿਆ? ਨਹੀਂ ਇਸ ਤਰ੍ਹਾਂ ਦੀ ਕਦੇ ਮੂਵਮੈਂਟ ਨਹੀਂ ਆਈ ਯਾਰ ਕਿ ਮੈਨੂੰ ਲੱਗਾ ਹੋਵੇ ਕਿ ਕੱਲ ਮੈਂ ਸਟੇਜ। ਬਾਕੀ ਜਦੋਂ ਮਾੜਾ ਹੁੰਦਾ ਆਪਾਂ ਅਗਲੇ ਦਿਨ ਕਹਿੰਦੇ ਕਿ ਹੋਰ ਜੋਸ਼ ਨਾਲ ਚੜਨਾ, ਕਦੀ ਇਸ ਤਰ੍ਹਾਂ ਹੋਇਆ ਨਹੀਂ। ਇੱਕ ਵਾਰੀ ਮੈਨੂੰ ਲੱਗਾ ਮੇਰੀ ਜਿਪ ਖੁੱਲੀ ਹੈ, ਉਹ ਬੜੇ ਕਾਫੀ ਔਕਵਰਡ ਸੀ, ਬਟ ਇਹ ਨਹੀਂ ਕਿ ਅਗਲੇ ਦਿਨ ਚੜਨਾ ਨਹੀਂ, ਜਿਪ ਠੀਕ ਕਰਾ ਕੇ ਫਿਰ ਚੜ ਗਈ। ਚਲੋ ਸੋ ਦ ਸਕੋਰ ਇਜ਼ ਹਾਂ ਚੱਕੋ ਰਾਜੂ ਭਾਜੀ ਮਿਰਚਾਂ ਲੈ ਕੇ ਜਾਓ। ਸੋ ਦ ਸਕੋਰ ਇਜ਼ ਮਨਪ੍ਰੀਤ ਭਾਜੀ 1 ਚਾय शाय टाइम। क्यों बोलना है? चलो चाह तो लो, चाह तो ऐसा तो मिर्चा नहीं ना, मिर्च तो नहीं है। देखो हिंदी में वैसी गलबात मुझसे नहीं बनती। आज जी ऐनक लाई है 90 रुपए की मिल जाएगी। वेलकम टू चाय शाय कॉमेडी। ओ सॉरी टॉक शो। ए पैसे मिलदे ਤੁਹਾਨੂੰ? ਯਾਰ ਤੁਹਾਡੀ ਦਵਾਈਆਂ ਦੀ ਦੁਕਾਨ ਆ ਨਾ। ਮੈਂ ਕਹਿੰਦਾ ਕਿ ਸਿਰਫ ਪੰਜਾਬੀ ਜਿਹੜੇ ਹੈ ਨਾ, ਜਿਹੜੇ ਸਾਡੀ ਕਮਿਊਨਿਟੀ ਉਹ ਨਾ ਫੈਂਡ ਹੋਇਆ ਕਰੋ, ਬਾਕੀ ਨੂੰ ਆਪਾਂ ਸੰਭਾਲ ਲਾਂਗੇ। ਇੱਕ ਵਾਰੀ ਕਰੋ ਕੀ ਕਹਿਣਾ ਯਾਰ, ਬੜਾ ਹੀ ਵਧੀਆ ਕੁਐਸਚਨ ਪੁੱਛਿਆ ਤੁਸੀਂ। ਮੈਂ ਇੱਕ ਬੰਦੇ ਨੂੰ ਪੁੱਛਿਆ ਕੀ ਆ ਮਜ਼ਾ ਨਹੀਂ ਆ ਰਿਹਾ, ਕਹਿੰਦਾ ਨਹੀਂ ਮਾਸਾ ਨਹੀਂ ਆ ਰਿਹਾ। ਮੈਂ ਗਲੇ 'ਚ ਪਾ ਲੈਣਾ, ਬੜਾ ਜਲੂਸ ਕੱਢ ਦੋ ਮੇਰਾ।
ਰਾਜੂ ਵੀ ਬਹੁਤ ਰਾਜੂ ਵੀ ਵਧੀਆ ਬੰਦਾ